ਪੰਜਾਬੀ ਭਾਸ਼ਾ ਦੀ ਪੈਰਵੀ ਕਰਨ ਤੇ ਆਪ ਸਰਕਾਰ ਬੁਰੀ ਤਰ੍ਹਾਂ ਘਿਰਦੀ ਨਜ਼ਰ ਆ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਬਾਬਤ ਪੰਜਾਬ ਸਰਕਾਰ ਤੇ ਟਵੀਟ ਕਰਕੇ ਸਵਾਲ ਚੁੱਕੇ ਨੇ। ਨਜ਼ਦੀਕੀ ਪੰਜਾਬੀ ਭਾਸ਼ਾ ਦੀ ਪੈਰਵੀ ਕਰਨ ਤੇ ਆਪ ਸਰਕਾਰ ਨੂੰ ਘੇਰਿਆ ਗਿਆ। ਨਜ਼ਦੀਕੀ ਇਸ ਬਾਬਤ ਸ਼੍ਰੋਮਣੀ ਅਕਾਲੀ ਦਲ ਨੇ ਸਰਕਾਰ ਨੂੰ ਘੇਰਦਿਆਂ ਟਵੀਟ ਕਰਕੇ ਸਵਾਲ ਵੀ ਚੁੱਕੇ ਨੇ। ਉਹਨਾਂ ਲਿਖਿਆ ਕਿ ਅੰਗਰੇਜ਼ੀ ਵਾਲੇ ਨੀਂਹ ਪੱਥਰ ਰੱਖ ਕੇ ਪੰਜਾਬੀ ਨੂੰ ਅਣਗੌਲਿਆ ਕੀਤਾ ਜਾ ਰਿਹਾ। सीएम जी ਤੁਸੀਂ ਤਾਂ ਨੀ ਪੱਥਰ ਰੱਖਣ ਦੇ ਖਿਲਾਫ ਬਿਆਨ ਦਿੰਦੇ ਹੁੰਦੇ ਸੀ ਤੇ ਹੁਣ ਇਹ ਕੀ ਹੋ ਰਿਹਾ। ਤੁਸੀਂ ਤਾਂ ਪੰਜਾਬੀ ਦੇ ਬਹੁਤ ਵੱਡੇ ਵਕੀਲ ਬਣੇ ਸੀ ਪਰ ਹੁਣ ਅੰਗਰੇਜ਼ੀ ਵਾਲੇ ਨੀ ਪੱਥਰ ਕਿਵੇਂ ਲੱਗ ਰਹੇ ਨੇ। ਸੋ ਇਹ ਸਵਾਲ ਜਿਹੜੇ ਨੇ ਉਹ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਨੇ ਟਵੀਟ ਕਰਕੇ। ਉਹਨਾਂ ਕਿਹਾ ਕਿ ਅਫਸਰ ਤੁਹਾਨੂੰ ਨਹੀਂ ਦਿੱਲੀ ਵਾਲਿਆਂ ਨੂੰ ਸੁਣਦੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਬਾਬਤ ਨਿਸ਼ਾਨਾ ਜਿਹੜਾ ਹੈ ਉਹ ਸਾਧਿਆ ਗਿਆ ਮੁੱਖ ਮੰਤਰੀ ਭਗਵੰਤ ਮਾਨ ਤੇ। ਪੰਜਾਬੀ ਭਾਸ਼ਾ ਦੀ ਪੈਰਵੀ ਕਰਨ ਤੇ ਆਪ ਸਰਕਾਰ ਨੂੰ ਪੂਰੀ ਤਰ੍ਹਾਂ ਨਾਲ ਘੇਰਿਆ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਇਸ ਬਾਬਤ ਟਵੀਟ ਕਰਕੇ ਪੰਜਾਬ ਸਰਕਾਰ ਨੂੰ ਤਿੱਖੇ ਸਵਾਲ ਕੀਤੇ ਨੇ। ਉਹਨਾਂ ਲਿਖਿਆ ਕਿ ਅੰਗਰੇਜ਼ੀ ਵਾਲੇ ਨੀਂਹ ਪੱਥਰ ਰੱਖ ਕੇ ਪੰਜਾਬੀ ਨੂੰ ਅਣਗੌਲਿਆ ਕੀਤਾ ਜਾ ਰਿਹਾ। ਅਜੇ ਵਿਚਕਾਰ ਤੁਹਾਡੀ ਕਤਨੀ ਤੇ ਕਰਨੀ ਚ ਕਿੰਨਾ ਫਰਕ ਹੈ। ਸੀਐਮ ਜੀ ਤੁਸੀਂ ਤਾਂ ਨੀਂਹ ਪੱਥਰ ਰੱਖਣ ਦੇ ਖਿਲਾਫ ਬਿਆਨ ਦਿੰਦੇ ਹੁੰਦੇ ਸੀ, ਹੁਣ ਇਹ ਕੀ ਹੋ ਰਿਹਾ। ਤੁਸੀਂ ਤਾਂ ਪੰਜਾਬੀ ਦੇ ਬਹੁਤ ਵੱਡੇ ਵਕੀਲ ਬਣੇ ਸੀ ਪਰ ਹੁਣ ਅੰਗਰੇਜ਼ੀ ਵਾਲੇ ਨੀਂਹ ਪੱਥਰ ਕਿਵੇਂ ਲੱਗ ਰਹੇ ਨੇ, ਇਹ ਸਵਾਲ ਕੀਤਾ ਗਿਆ। ਇਸ ਬਾਬਤ ਟਵੀਟ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਟਵੀਟ 'ਚ ਲਿਖਿਆ ਭਗਵੰਤ ਮਾਨ ਜੀ ਤੁਸੀਂ ਤਾਂ ਨੀਂਹ ਪੱਥਰ ਰੱਖਣ ਦੇ ਖਿਲਾਫ ਬਿਆਨ ਦਿੰਦੇ ਹੁੰਦੇ ਸੀ, ਹੁਣ ਇਹ ਕੀ ਹੋ ਰਿਹਾ। ਤੁਹਾਡੀ ਸਰਕਾਰ ਵਿੱਚ ਤੁਸੀਂ ਤਾਂ ਪੰਜਾਬੀ ਦੇ ਬਹੁਤ ਵੱਡੇ ਵਕੀਲ ਬਣੇ ਸੀ ਫਿਰ ਹੁਣ ਇਹ ਅੰਗਰੇਜ਼ੀ ਵਾਲੇ ਨੀਂਹ ਪੱਥਰ ਕਿਵੇਂ ਲੱਗ ਰਹੇ ਨੇ। ਲੱਗਦਾ ਹੈ ਅਫਸਰ ਤੁਹਾਨੂੰ ਨਹੀਂ ਦਿੱਲੀ ਵਾਲਿਆਂ ਨੂੰ ਸੁਣਦੇ ਨੇ।